ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਫਾਰਮੂਲਾ ਜਿਹੜਾ ਦੱਸਣ ਲੱਗੇ ਆ, ਇਹ ਕਈਆਂ ਵੀਰਾਂ ਨੂੰ ਭੈਣਾਂ ਨੂੰ ਖੰਘ ਦੇ ਨਾਲ ਖੂਨ ਆਉਣ ਲੱਗ ਜਾਂਦਾ ਹੈ। ਖੂਨੀ ਖੰਘ ਕਹਿ ਦਿੰਦੇ ਆ, ਛਿੱਲ ਰੋਗ ਵੀ ਕਹਿ ਦਿੰਦੇ ਇਹਨੂੰ। ਇਹਦੇ ਵਾਸਤੇ ਪੰਸਾਰੀ ਵਾਲੇ ਤੋਂ ਮਿਲਣ ਵਾਲੀਆਂ ਚੀਜ਼ਾਂ ਸਾਰੀਆਂ ਉੱਥੋਂ ਲੈ ਕੇ ਘਰੇ ਵਰਤ ਸਕਦੇ ਹੋ। ਪਹਿਲੇ ਨੰਬਰ 'ਤੇ ਹੈਗਾ 6 ਮਾਸੇ ਲੈਣਾ ਜੀ, ਰੇਸ਼ਾ ਖਤਮ ਹੀ ਹੁੰਦਾ ਹੈ, ਪੰਸਾਰੀ ਵਾਲੀ ਦੁਕਾਨ ਤੋਂ ਮਿਲ ਜਾਂਦਾ ਜੀ। 4 ਮਾਸੇ ਲੈਣਾ ਜੀ ਬੀਦਾਣਾ, 4 ਮਾਸੇ ਲੈ ਲਓ ਅੰਜਵਰ, ਇਹ ਚੀਜ਼ਾਂ ਲੈ ਕੇ ਇਹਦੇ ਵਿੱਚ ਬਨਕਸ਼ਾ ਪਾ ਲਓ 4 ਮਾਸੇ। ਸਪਤਾਲ ਪੰਸਾਰੀ ਵਾਲੀ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ, 15 ਨਗ ਇਹਦੇ ਪਾ ਲਓ। ਇਹ ਸਾਰੀਆਂ ਚੀਜ਼ਾਂ ਨੂੰ ਰਾਤ ਨੂੰ ਭਿਉਂ ਦਿਓ, ਸਵੇਰੇ ਤੜਕੇ ਨਿਰਣੇ ਕਾਲਜੇ ਮਲ ਕੇ ਛਾਣ ਕੇ ਕੱਪੜੇ ਨਾਲ ਪੁਣ ਕੇ ਜਾਂ ਬਰੀਕ ਚਾਹ ਪਾਣੀ ਨਾਲ ਪੁਣ ਕੇ ਇਹਨੂੰ 15 ਕੁ ਦਿਨ ਪਿਆ ਦਿਓ। ਬਿਲਕੁਲ ਉਹਦੇ ਜ਼ਖਮ ਵੀ ਠੀਕ ਹੋ ਜਾਣਗੇ, ਫੇਫੜਿਆਂ ਦੇ ਛਿੱਲ ਰੋਗ, ਖੂਨ ਆਉਣਾ, ਖਾਂਸੀ ਦੇ ਨਾਲ ਖੂਨ ਆਉਣਾ ਬਿਲਕੁਲ ਠੀਕ ਹੋ ਜੂਗਾ ਜੀ। ਇਹ ਫਾਰਮੂਲਾ ਕੋਈ ਵੀ ਮਰੀਜ਼ ਹੋਵੇ ਵਰਤ ਸਕਦਾ ਹੈ। ਵਰਤ ਕੇ ਵੱਧ ਤੋਂ ਵੱਧ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਇਸ ਤਰ੍ਹਾਂ ਦੀਆਂ ਪੋਸਟਾਂ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫਾਲੋ ਕਰੋ, ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।